वाहिगुरु जी का खालसा, वाहिगुरु जी की फतेह। एक बाणी चैनल दे राही एक बहुत ही दुखदाई खबर जिहड़ी तुहाडे सारिआं दे नाल सांझी करन जा रहे हां। कश्मीर दे पुलवामा तों त्राल इलाके तों जिहड़ा एक सिख परिवार दे नाल बहुत ही दर्दनाक हादसा जिहड़ा वापरिआ है। लगभग दुपहरे 3 बजे दे करीब एक सड़क हादसे दे विच गल की जाए एक निकी जी बच्ची नवदीप कौर, उन्हां दे पिता जी सरदार जतिंदर सिंह जी ते माता जी रिंपी कौर, पूरा परिवार ही एक गड्डी दे विच सवार होके जा रहा सी ते अचानक ही वो आल्टो गड्डी जिहड़ी एक दर्दनाक हादसे का शिकार हो गई, जिदे विच 3 साल दी बच्ची उसकी भी मौके ते ही मौत हो गई ते नाल ही 33 साल की उम्र सरदार जतिंदर सिंह होना दी उन्हां दी भी मौके ते ही मौत हो गई ते रिंपी कौर जी गंभीर रूप दे विच जख्मी ने ते उन्हां नूं हॉस्पिटल दे विच जिहड़ा एडमिट किया गया है। सारे ही इस समय दुख दे विच ने क्योंकि एक मासूम जी निक्की जी बच्ची जिन्हें की हजे पूरी दुनिया भी नहीं वेखी सी वो साडे विचकार इस समय नहीं रही। परिवार दे विच की बीतदी होवेगी परिवार दे नाल वो आपां शायद शब्दां दे विच भी नहीं बयान कर सकते, तां उस हादसे दीआं चंद तस्वीरां तुहाडे नाल साझा करूंगा। एक तस्वीर है उस मासूम जी बच्ची नवदीप, यह 3 साल की बच्ची है जेडी कि उस दर्दनाक हादसे का शिकार हो गई ते इस बच्ची दी मौके ते ही मौत हो गई है। तुसी वेख सकते हो किन्नी मासूम जी बच्ची, हले दुनियादारी भी बहुती समझ ही नहीं होनी इस बच्ची ने, पर इस दुनिया दे विचों बहुत ही जल्द सानू सारियां नू छड़ के चली गई है बच्ची। ते नाल ही इस बच्ची दे पिता जी सरदार जतिंदर सिंह जी जिन्हां दी उम्र 33 साल है ते इस बच्ची दी उम्र 3 साल है, ते रिंपल कौर माता जी जिन्हां दी उम्र 30 साल है ओह गंभीर रूप दे विच जख्मी ने ते उन्हां नू हॉस्पिटलाइज कीता होया है। ते इह जिहड़ा हादसा है रमसू मगर कोट रामबन विखे दुपहरे 3 बजे वापरिया। इह जम्मू तो कश्मीर जा रहे सन, आल्टो गड्डी का नंबर भी मैं तुहानू दस दिया, ये पूरा परिवार आल्टो गड्डी दे विच सवार सी JK13E8524 उन इन्हां दी गड्डी का नंबर सी। और हुणे उत्थों ही मिली जानकारी दे अनुसार इस बच्ची दे अते इन्हां दे पिता जी दे जिहड़े मृतक देहां नू इन्हां दे घर दे लई रवाना कर दिता गया, पूरी डॉक्यूमेंटेशन फॉर्मैलिटीज होण दे बाद
ਉਹਨਾਂ ਦੇ ਘਰ ਦੇ ਲਈ ਇਹਨਾਂ ਦੇ ਮ੍ਰਿਤਕ ਦੇਹਾਂ ਨੂੰ ਭੇਜ ਦਿੱਤਾ ਗਿਆ ਘਰ ਵੱਲ ਨੂੰ, ਤੇ ਨਾਲ ਹੀ ਇਹਨਾਂ ਦੇ ਜਿਹੜੇ ਮਾਤਾ ਜੀ ਨੇ ਰਿੰਪਲ ਕੌਰ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਉਹਨਾਂ ਨੂੰ ਕਸ਼ਮੀਰ ਪ੍ਰਜੁਲਾ ਜਿਹੜਾ ਹਸਪੀਟਲ ਉੱਥੇ ਉਹਨਾਂ ਨੂੰ ਐਡਮਿਟ ਕੀਤਾ, ਉੱਥੇ ਰੈਫਰ ਕਰ ਦਿੱਤਾ ਗਿਆ। ਤੇ ਜਿਹੜਾ ਇਹ ਟਰੱਕ ਹੈ, ਇਹ ਟਰੱਕ ਹਿਮਾਚਲ ਨੰਬਰ ਟਰੱਕ ਹੈ, ਪੂਰੀ ਗਲਤੀ ਹੈ ਜਿਹੜੀ ਇਹ ਟਰੱਕ ਡਰਾਈਵਰ ਦੀ ਪੂਰੀ ਨਿਕਲੀ ਹੈ, ਜਿਹੜੀ ਕਿ ਉੱਥੋਂ ਦੇ SHO ਸਾਹਿਬ ਦੇ ਨਾਲ ਗੱਲ ਹੋਈ ਹੈ, ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇਸ ਟਰੱਕ ਡਰਾਈਵਰ ਨੂੰ ਅਰੈਸਟ ਕਰ ਲਿਆ ਗਿਆ ਹੈ, ਹਿਮਾਚਲ ਨੰਬਰ ਟਰੱਕ ਹੈ ਔਰ ਬਹੁਤ ਤੇਜ਼ ਰਫਤਾਰ ਦੇ ਵਿੱਚ ਇਹ ਟਰੱਕ ਹੈ ਜਿਹੜਾ ਆ ਰਿਹਾ ਸੀ, ਗਲਤੀ ਟਰੱਕ ਡਰਾਈਵਰ ਦੀ ਸੀ। ਔਰ ਟਰੱਕ ਦਾ ਜਿਹੜਾ ਨੰਬਰ ਆ ਵੀ ਮੈਂ ਤੁਹਾਨੂੰ ਦੱਸ ਦਿਆਂ, HP 38F 6278। ਗਲਤੀ ਉਸ ਟਰੱਕ ਵਾਲੇ ਦੀ ਸੀ, ਗਲਤੀ ਕਿਸੇ ਦੀ ਵੀ ਸੀ, ਲੇਕਿਨ ਇਸ ਗਲਤੀ ਦਾ ਸ਼ਿਕਾਰ ਹੈ ਜਿਹੜੇ ਉਹ ਇਹ ਨਿੱਕੀ ਬੱਚੀ ਤੁਸੀਂ ਇਹ ਵੇਖ ਸਕਦੇ ਹੋ, ਇਹ ਮੌਕੇ ਦੀਆਂ ਜਿਹੜੀਆਂ ਉਸ ਸਮੇਂ ਦੀਆਂ ਤਸਵੀਰਾਂ ਨੇ, ਕਿੰਨੀ ਬੁਰੀ ਤਰ੍ਹਾਂ ਗ੍ਰਸਤ ਹੋਈ ਹੈ ਇਹਨਾਂ ਦੀ ਗੱਡੀ। ਬਹੁਤ ਹੀ ਗੰਭੀਰ ਜਿਹੜਾ ਸੜਕ ਹਾਦਸਾ ਇਹ ਵਾਪਰਿਆ ਔਰ ਇੱਕ 3 ਸਾਲ ਦੀ ਮਾਸੂਮ ਬੱਚੀ ਨੇ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਦਿੱਤੀ। ਇਸ ਬੱਚੀ ਦਾ ਪਿਤਾ ਜੀ ਸਰਦਾਰ ਜਤਿੰਦਰ ਸਿੰਘ ਜੀ, ਇਹ ਉਸ ਆਲਟੋ ਗੱਡੀ ਦੀਆਂ ਤਸਵੀਰਾਂ ਨੇ ਆਰਾਮ ਸੇ ਬੱਚੀ ਕਹਿੰਦੇ ਬਾਹਰ ਨਿਕਲ ਬੱਚੀ वो इसका बाजू बाजू फंस गया, बाजू फंस गया, इसका तभी नहीं आ रही है। ਤਸਵੀਰ ਉਸ ਮਾਸੂਮ ਜੀ ਬੱਚੀ ਨਵਦੀਪ ਕੌਰ ਦੀ ਹੈ, ਜਿਹੜੀ ਕਿ ਬਹੁਤ ਹੀ ਘੱਟ ਦੁਨੀਆ ਵੇਖ ਕੇ ਸਾਡੇ ਵਿਚਕਾਰੋਂ ਚਲੀ ਗਈ ਹੈ। ਆਪਾਂ ਸਾਰੇ ਹੀ ਇਸ ਬੱਚੀ ਦੀ ਆਤਮਾ ਦੇ ਲਈ, ਇਸ ਬੱਚੀ ਦੇ ਪਿਤਾ ਜੀ ਸਰਦਾਰ ਜਤਿੰਦਰ ਸਿੰਘ ਜੀ ਹੋਣਾ ਦੇ ਆਤਮਾ ਦੇ ਲਈ ਕਿ ਪਰਮਾਤਮਾ ਵਾਹਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ ਕਮਲਾਂ ਦੇ ਵਿੱਚ ਨਿਵਾਸ ਬਖਸ਼ਣ, ਸਾਰੇ ਰਲ ਕੇ ਅਰਦਾਸ ਕਰੀਏ। ਤੇ ਨਾਲ ਹੀ ਇਸ ਬੱਚੀ ਦੇ ਮਾਤਾ ਜੀ ਰਿੰਪਲ ਕੌਰ ਜੀ ਜਿਹੜੇ ਇਸ ਸਮੇਂ ਗੰਭੀਰ ਰੂਪ ਵਿੱਚ ਜ਼ਖਮੀ ਨੇ, ਤੰਦਰੁਸਤ ਹੋਣ, ਉਹਨਾਂ ਦੇ ਲਈ ਵੀ ਅਰਦਾਸ ਕਰੀਏ। ਪਰ ਪਰਿਵਾਰ ਦੇ ਲਈ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਨਾ ਮੰਨਣ ਵਾਲੀ ਜਿਹੜੀ ਇਹ ਸੂਚਨਾ ਪਰਿਵਾਰ ਦੇ ਲਈ ਆਈ ਹੈ, ਸਾਰੇ ਹੀ ਜਿੰਨਾ ਜਿੰਨਾ ਤੱਕ ਇਹ ਖਬਰ ਪਹੁੰਚੀ ਹੈ, ਸਾਰਿਆਂ ਦੇ ਵਿਚਕਾਰ ਹੀ ਇਸ ਸਮੇਂ ਜਿਹੜਾ ਗਮਗੀਨ ਮਾਹੌਲ ਬਣਿਆ ਹੋਇਆ, ਸਾਰੇ ਹੀ ਬਹੁਤ ਦੁੱਖ ਦੇ ਵਿੱਚ ਨੇ, ਸਾਰੇ ਹੀ ਆਪਣਾ ਆਪਣਾ ਜਿਹੜੀ ਆਪਣੇ ਆਪਣੇ ਦੁੱਖ ਦਾ ਪ੍ਰਗਟਾਵਾ ਕਰ ਰਹੇ ਨੇ ਆਪਣੇ ਮੈਸੇਜਿਸ ਦੇ ਰਾਹੀਂ, ਆਪਣੇ ਸ਼ਬਦਾਂ ਦੇ ਰਾਹੀਂ।
ਆਪਾਂ ਸਾਰੇ ਰਲ ਕੇ ਅਰਦਾਸ ਕਰੀਏ ਇਸ ਬੱਚੀ ਨੂੰ ਪਰਮਾਤਮਾ ਵਾਹਿਗੁਰੂ ਇਸ ਬੱਚੀ ਦੇ ਪਿਤਾ ਜੀ ਨੂੰ ਆਪਣੇ ਚਰਨਾਂ ਕਮਲਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਤਾਂ ਮੈਂ ਫਿਰ ਤੋਂ ਇੱਕ ਵਾਰੀ ਜਿਹੜੇ ਸਾਡੇ ਪੁਨੀਕ ਪਾਣੀ ਚੈਨਲ ਦਾ ਪਰਿਵਾਰ ਜੁੜਿਆ ਉਹਨਾਂ ਨੂੰ ਦੱਸਿਆ ਕਿ ਇਹ ਜਿਹੜਾ ਸੜਕ ਹਾਦਸਾ ਰਾਮਸੂ ਮਗਰਕੋਟ ਰਾਮਬਨ ਦੇ ਵਿੱਚ ਵਾਪਰਿਆ। 3 ਵਜੇ ਦੇ ਲਗਭਗ ਇਹ ਸੜਕ ਹਾਦਸਾ ਵਾਪਰਿਆ। ਜੰਮੂ ਤੋਂ ਕਸ਼ਮੀਰ ਵੱਲ ਨੂੰ ਜਾ ਰਹੇ ਸੀ ਇਹ ਪਰਿਵਾਰ ਜਿਹੜਾ ਕਿ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ। ਆਲਟੋ ਕਾਰ ਦੇ ਵਿੱਚ ਪੂਰਾ ਹੀ ਪਰਿਵਾਰ ਜਿਹੜਾ ਸਵਾਰ ਸੀ। ਉਸ ਆਲਟੋ ਕਾਰ ਦਾ ਨੰਬਰ ਵੀ ਮੈਂ ਤੁਹਾਨੂੰ ਦੱਸਦਿਆਂ, JK13E8524, ਜਿਸ ਦੇ ਵਿੱਚ ਸਰਦਾਰ ਜਤਿੰਦਰ ਸਿੰਘ ਜੀ, ਜਿਨ੍ਹਾਂ ਦੀ ਉਮਰ 33 ਸਾਲ ਹੈ, ਬੱਚੀ ਨਵਦੀਪ ਕੌਰ ਜਿਹਦੀ ਉਮਰ ਕੀ 3 ਸਾਲ ਹੈ, ਤੇ ਰਿੰਪਲ ਕੌਰ ਇਸ ਬੱਚੀ ਦੇ ਮਾਤਾ ਜੀ, ਜਿਨ੍ਹਾਂ ਦੀ ਉਮਰ 30 ਸਾਲ ਦੱਸੀ ਜਾ ਰਹੀ ਹੈ। ਇਹ ਟਰੱਕ ਹੈ ਜਿਹੜਾ ਇੱਕ ਟਰੱਕ ਦੇ ਅਤੇ ਆਲਟੋ ਗੱਡੀ ਦੀ ਇਹ ਜਿਹੜੀ ਟੱਕਰ ਹੋਈ ਹੈ, ਗਲਤੀ ਹੈ ਜਿਹੜੀ ਇਸ ਹਾਦਸੇ ਦਾ ਜਿਹੜਾ ਕਾਰਨ ਹੈ ਉਹ ਟਰੱਕ ਡਰਾਈਵਰ ਨੂੰ ਦੱਸਿਆ ਜਾ ਰਿਹਾ, ਕਿਉਂਕਿ ਬਹੁਤ ਤੇਜ਼ ਰਫਤਾਰ ਦੇ ਵਿੱਚ ਗੱਡੀ ਨੂੰ ਟਰੱਕ ਡਰਾਈਵਰ ਚਲਾ ਰਿਹਾ ਸੀਗਾ। ਔਰ ਇਹ ਟਰੱਕ ਹੈ ਜਿਹੜਾ ਹਿਮਾਚਲ ਨੰਬਰ ਟਰੱਕ ਹੈ, HP38F6278। ਕੰਸਰਨਿੰਗ SHO ਸਾਹਿਬ ਨਾਲ ਜਦੋਂ ਗੱਲ ਹੋਈ ਹੈ ਤੇ ਉਹਨਾਂ ਨੇ ਦੱਸਿਆ ਕਿ ਟਰੱਕ ਡਰਾਈਵਰ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਹੈ, ਤੇ ਔਰ ਜਿਹੜੇ ਇਸ ਬੱਚੀ ਦੇ ਮਾਤਾ ਜੀ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ ਉਹਨਾਂ ਨੂੰ ਬ੍ਰਾਜੂਲਾ ਹਸਪਤਾਲ ਦੇ ਵਿੱਚ ਜਿਹੜਾ ਉੱਥੇ ਐਡਮਿਟ ਕਰਵਾਇਆ ਗਿਆ। ਬਹੁਤ ਦੁਖਦਾਈ ਖਬਰ ਹੈ ਜਿਹੜੀ, ਔਰ ਇਹ ਪਰਿਵਾਰ ਜਿਹੜਾ ਤਰਾਲ ਪੁਲਵਾਮਾ ਦਾ ਰਹਿਣ ਵਾਲਾ ਹੈ, ਔਰ ਇਸ ਸਮੇਂ ਪਰਿਵਾਰ ਸ਼ਾਇਦ ਇਸ ਮਿਲੀ ਹੋਈ ਖਬਰ ਤੇ ਯਕੀਨ ਵੀ ਨਾ ਕਰ ਪਾ ਰਿਹਾ ਹੋਵੇ। ਜੋ ਇਸ ਪਰਿਵਾਰ ਦੇ ਉੱਤੇ ਬੀਤ ਰਹੀ ਹੈ ਉਹ ਸ਼ਾਇਦ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਔਰ ਇਹਨਾਂ ਦੇ ਮ੍ਰਿਤਕ ਦੇਹਾਂ ਨੂੰ ਘਰ ਦੇ ਲਈ ਰਵਾਨਾ ਕਰ ਦਿੱਤਾ ਗਿਆ ਹੈ। ਕੁਝ ਹੀ ਸਮੇਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੇਹਾਂ ਘਰ ਪਹੁੰਚ ਜਾਣਗੀਆਂ ਤੇ ਇਹਨਾਂ ਦਾ ਅੰਤਿਮ ਸੰਸਕਾਰ ਹੈ ਜਿਹੜਾ ਕੀਤਾ ਜਾਵੇਗਾ। ਉਹ ਸਾਰੇ ਰਲ ਕੇ ਅਰਦਾਸ ਕਰੀਏ ਇਸ ਬੱਚੀ ਨਵਦੀਪ ਕੌਰ ਦੇ ਲਈ, ਇਹਨਾਂ ਦੇ ਪਿਤਾ ਸਰਦਾਰ ਜਤਿੰਦਰ ਸਿੰਘ ਜੀ ਹੋਣਾ ਦੇ ਲਈ। ਇਸ ਬੱਚੀ ਔਰ ਇਹਨਾਂ ਦੇ ਪਿਤਾ ਜੀ ਦੇ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਤੈਅ ਸਮੇਂ ਦੇ ਉੱਪਰ ਕੀਤਾ ਜਾਏਗਾ। ਜੋ ਵੀ ਪਰਿਵਾਰ ਦੇ ਰਾਹੀਂ ਜਾਂ ਜੋ ਵੀ ਸਮਾਂ ਤੈਅ ਕੀਤਾ ਜਾਵੇਗਾ ਉਸ ਸਮੇਂ ਇਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ ਦੇਹਾਂ ਦਾ। ਤੇ ਆਓ ਸਾਰੇ ਰਲ ਕੇ ਅਰਦਾਸ ਕਰੀਏ ਇਸ ਬੱਚੀ ਦੇ ਲਈ, ਇਹਨਾਂ ਦੇ ਪਿਤਾ ਜੀ ਦੇ ਲਈ, ਪਰਮਾਤਮਾ ਵਾਹਿਗੁਰੂ ਇਸ ਬੱਚੀ ਨੂੰ ਆਪਣੇ ਚਰਨ ਕਮਲਾਂ ਦੇ ਵਿੱਚ ਨਿਵਾਸ ਬਖਸ਼ਣ। ਹੁਣ ਵੇਲਾ ਹੋ ਗਿਆ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲੈਣ ਦਾ ਜੀ, ਮੈਨੂੰ ਦੇ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।